पूरे जग में वसदे हुए पंजाबी प्यारे हो शाम बाजवा का सलाम कबूल करो। अज असीं तुहाडे नाल जट कबीले जो गल कर रहे हैं टिंडवाल जट कबीला। टिंडवाल जट कबीला सूरजवंशी जटा जो हजारों साल पुराना कबीला है। टिंडवाल का मतलब होंगे टिंडा का मालिक, टिंडा वाला या खूह का मालिक। टिंडवाल पुत्र सी टांडला का, पोतरा सी तूर या तोमरा का, पड़पोता सी नायक का। कोहाट विच टांडा या डांडा ना की झील है। ये लोग स्वात अफगानिस्तान विच ते उतों भी वसते ने, फिर आरियान अफगान विच वसते ने, ते बुत बामियान ते कंधार विच भी चौकी गिनती वसते ने। उत्थे लोग जारटक ते मलक सदांदे ने। ये लोग कुन्नड़ अफगानिस्तान तो लैके बरबर तीकर ते हसन अब्दाल तीकर वसते ने। इहदे अलावा ये लोग नुशहरा सवाबी विच पश्तो ते हिंदको बोलते ने। हिंदुस्तान में ये लोग जोधपुर तो लैके बीकानेर गुरदासपुर चंडीगढ़ में टीकर वसते ने। इहदे नाल नाल ये लोग दक्षणी पंजाब दे विच ते सिंध बलूचिस्तान ते हिंदुस्तान में बहार तो कलकत्ते तक दे सारे इलाकों वसते ने। ये सिंध वलायत आरिया जट देश का तगड़ा खानदान है। हवाला इहदा प्रापता नायक पोथी ते पीढ़ी नामा डॉक्टर लाल बख्श नायक। हुण असीं वेखदे हाँ भी होर किहड़े तारीखी तस्करियां दा टिंडवाल जट कबीला दा जिक्र मिलता है। ग्लासरी ऑफ ट्राइब्स एंड कास्टस अंदर ईडी मैकलेगन ते अचे रोज होरां टिंडवाल जट कबीला दा तुहां जिक्र ही नहीं किया। हुण टिंडवाल जट कबीले दा असीं उह कुर्सीनामा तुहाडे नाल सांझा करदे हाँ जो वीरपुर मथेला सिंध तों साडे मित्र प्यारे आरिया डॉक्टर लाल बख्श नायक मल्ली जट ने साडे नाल सांझा किया। उस कुर्सीनामे मुताबक हजरत आदम अलैहि सलाम जिन्हां नूं शिव शंकर ते महादेव आख्या गया हिंदी, उन्हां तों चोखा घेरे जा के ना आउंदा हजरत नूह अलैहि सलाम दा जिन्हां नूं दूसरा मनु आख्या गया, और उन्हां दी 270 गज कबर मंडा गुजरात काठियावाड़ दे विच मौजूद है, और उस जुगे उन्हां नूं मनु महाराष्ट्र दे वड्डे बेड़े वाला मनु आख्या जांदा। उन्हां दी दो सवाणियां जो सत पुत्र होए, उन्हां दी पहली बीवी सनहार जो तीन पुत्र साम आम ते याफत होए, याफत का दूजा नाम महेश भी सी। उन्हां दी दूजी बीवी जिहड़ी वायल है उहदी कुखों चार पुत्र होए, कनान यरन हरहर ते अजम। पर इह जिहड़े पंजे मां पुत्र सन ना मगरले, इह हज़रत नूह अलैहि सलाम उहनां दे बेअदब सन, और उहनां दे आखे लग के तूफान ए नूह दे वेले उहनां दे बेड़े च ना बैठे, ते नतीजा इह निकलिया भई उह गर्क हो के तूफान ए नूह दे विच बेनचान हो गए। मुड़ के हज़रत नूह अलैहि सलाम दे पहले तिन्नां पुत्रां दी औलाद अगे वधी। साम की औलाद जी सामी नसल सदाई तो एशिया च वस गई, आम की औलाद जी अफ्रीका जा वसी, तो याफस या महेश जिन्हों हिंदी आख्या गया उसकी औलाद तुर्की चीन ते यूरोप दे विच जा वसी। मुड़ के साम दे पुत्र होए अर्का सिंध, ईश्वर दूजा पुत्र सी, तीजा पुत्र आराम सी, अगला पुत्र असवर सी, अगला लूत सी जिहदे नाँ तों रूम पिया, अगला बलकान जिहदे दो पुत्र खरासान ते शाम होए, अगले पुत्र का नाँ समान सी, अगले का नाँ कनान सी, जिहदा दूजा नाँ कीकान भी सी, अगला पुत्र लावर सी, अगला ईलाम सी जिहनूं अरबा ने गिलाम आख्या, ते अगले पुत्र का नाँ मूरिश सी। अगों अरका सिंह सिंह दे पुत्र होए सखर पखर होल हरमेश अमर। अमर दी नसलों सिकंदर दुल कुरनैन होए जिहदा कुरान पाक च जिक्र है। अगला डागर इहनूं गैर आरिया नसल दस्या जांदा है। अगला जलूदर, अगला जाशर, जाशर की नसलों लाउदर होया, समूद की कौम जिहड़ा है समा खानदान जिहड़ा जटा का। अगला पुत्र गुजरात से जिहड़े तीन पुत्र जोध बीका ते जैसल होए, जिन्होंने जोधपुर बीकानेर ते जैसल भी वसाए। अगला पुत्र गारा से जिहदा दूजा नाँ हड़प्पा भी है शहर का। अगला टैक्सला से, अगला हंड जिहदे नाँ तो सुआबी शहर पिया। अगला आसाम, अगला तामली जिहदे तो तामिल कौम का मुंड बजा। अगले पुत्र का नाम मूला सी, जिहदा मूलस्तान या कशेरपुरा या मुल्तान दे जिहड़े पुराने नाम ने। अगले पुत्र का नाम मीदूराम सी, अगला मकरान सी, जिहदा दूजा नाम मकान है। अगला पुत्र करमान सी, जिहड़ा ईरान का सूबा है। अगला हनवादर, जिहदा दूजा नाम गवादर है। अगला कीकान पुत्र सी, जिहड़ा एक नाम तो कलात शहर वसिया। अगला खुशदार सी, ते अगले पुत्र का नाम सीस सी, जिहड़ा ईरान का सूबा सीस्तान जिहदे नाम तो पिया। अगों मूला दे पुत्र होया आस्टूबर सरवाई ते इरम, ते अगों इरम दा पुत्र होया ऊलूल दा पुत्र होया आक, फिर इरम। इरम दा दूजा नाम सागत भी सी। अगला इरम दा पुत्र होया आद, जिहड़ा मोहन दी कौम सी, जिन्हां मोहन या दड़ा या मोहन कोट या रिनी कोट आबाद कीता। ते आद दे पुत्र होए ने जलूद, सहरेब, पतन, काहू, जुकर, डीजी, अरोड़, दुहागा, रोड़का, टैक्सला,
ਹਰੀ ਪੋਪੀਆ ਤਲੂੰਡਿਆ ਡਾਗਾ ਸ਼ਦਾਦ ਸ਼ਦੀਦ ਬਾਲਾ ਜਿਹਦੇ ਨਾਂ ਤੋਂ ਬਾਲਾਕੋਟ ਕਿਲ੍ਹੇ ਮੇਹਰ ਮੇਹਰਗੜ੍ਹ ਦਾ ਕਿਲ੍ਹਾ ਬਲੋਚਿਸਤਾਨ 'ਚ ਸੁਹਾਗਾ ਅੱਗੋਂ ਜਲੂਦ ਦਾ ਪੁੱਤਰ ਹੋਏ ਨੇ ਬਾਹ ਅਰਨਦ ਛੱਲਾ ਅੰਬਰ ਬ੍ਰਹਮਾ ਸੁਹਾਗਾ ਅਤੇ ਮੋਢਾ ਅੱਗੋਂ ਇਹਨਾਂ ਵਿੱਚੋਂ ਬਾਹ ਦੇ ਪੁੱਤਰ ਹੋਏ ਨੇ ਵਿਸ਼ਨੂ ਵੇ ਸੁਰੰਭੂ ਸ਼ੰਕਰ ਕੇਤੂ ਸੇਂਭੂ ਅਤੇ ਗੋਰਖ ਗੋਰਖ ਦਾ ਦੂਜਾ ਨਾਂ ਹੂਦ ਲੈ ਸਲਾਮ ਵੀ ਸੀ ਇਹ ਰਸੂਲ ਵੀ ਸਨ ਔਰ ਪਿਛਾ ਰਾਮ ਵੀ ਇਹਨਾਂ ਦਾ ਨਾਂ ਸੀ ਪਿਸ਼ਾਵਰ ਸ਼ਹਿਰ ਨੂੰ ਦੱਸਿਆ ਜਾਂਦਾ ਕਿ ਇਹਨਾਂ ਦੇ ਨਾਂ 'ਤੇ ਵਰਸਿਆ ਸੀ ਔਰ ਇਹਨਾਂ ਦੇ ਪੁੱਤਰ ਯਾਨੀ ਗੋਰਖ ਜਾਂ ਹਜ਼ਰਤ ਹੂਦਲਾ ਇਸਲਾਮ ਦੇ ਹੋਏ ਨੇ ਅਰੜ ਜਿਹਦੇ ਨਾਂ ਤੋਂ ਹਰੀਰ ਦਾ ਕਿਲ੍ਹਾ ਦਾਦੂ ਦਾ ਵਸਿਆ ਗੱਬਰ ਬੱਬਰ ਤੰਦੂਰ ਬਰਬਰਾ ਹੇਮ ਅਤੇ ਬੇਮ ਅੱਗੋਂ ਬਰਬਰਾ ਦੇ ਪੁੱਤਰ ਹੋਏ ਨੇ ਅਬਰੂ ਅਬਰ ਅਤੇ ਅਬਰੀਨ ਅੱਗੋਂ ਅਬਰੂ ਦੇ ਪੁੱਤਰ ਹੋਏ ਨੇ ਕੈਤਾਨ ਸੋਮ ਮਹਿਲਾ ਅਗਨੀ ਸੂਈ ਨਿਰਸਲ ਸੱਲਾ ਭੂਮੀ ਮੰਦਰ ਮਹਾਨ ਸਰੂਸ ਅਰਨੰਦ ਅਤੇ ਯਾਕੂਬ ਆਪਣਾ ਕੈਤਾਨ ਦੇ ਪੁੱਤਰ ਹੋਏ ਨੇ ਯਕਤਾਨ ਫਲਜ ਸਲਜ ਅਤੇ ਯਾਰਬ ਅੱਗੋਂ ਯਕਤਾਨ ਦੇ ਪੁੱਤਰ ਹੋ ਗਏ ਸ਼ਾਹਰੁਖ ਮੰਬਾ ਅਤੇ ਸ਼ਾਹਰੁਖ ਮੰਬੇ ਦਾ ਪੁੱਤਰ ਹੋਇਆ ਨਾਹੂਰ ਜਿਹੜੇ ਹਜ਼ਰਤ ਯੂਬ ਅਲੈਹ ਸਲਾਮ ਮੁਲਤਾਨ ਦੇ ਵਿੱਚ ਹੋਏ ਨੇ ਜਿਹਨਾਂ ਦਾ ਮਜ਼ਾਰ ਉੱਥੇ ਬੂਹਰ ਗੇਟ ਦੇ ਅੰਦਰ ਵਾਰੇ ਔਰ ਮੁਲਤਾਨ ਦੇ ਬਾਦਸ਼ਾਹ ਵੀ ਸਨ ਅਤੇ ਰਸੂਲ ਵੀ ਸਨ ਇਹਨਾਂ ਦੇ ਸਹੀਫੇ ਵੀ ਉਤਰੇ ਅਤੇ ਅੱਗੋਂ ਇਹਨਾਂ ਦੇ ਪੁੱਤਰ ਹੋਏ ਸ਼ਬਰ ਬਸ਼ਰ ਸ਼ਬੀਰ ਬਸ਼ੀਰ ਖਾਰਾਨ ਖਾਰਾਨ ਅੰਮਾ ਸਾਇਰਾ ਦੇ ਵਾਲਦ ਸਨ ਤਾਰਕ ਅਤੇ ਆਜ਼ਰ ਅੱਗੋਂ ਤਾਰਕ ਦੇ ਪੁੱਤਰ ਹੋਏ ਹਜ਼ਰਤ ਇਬਰਾਹੀਮ ਅਲੈਹ ਸਲਾਮ ਅਤੇ ਫਾਹੂਰ ਨਾਹੂਰ ਅਤੇ ਹਾਰਾਨ ਅੱਗੋਂ ਇਹਨਾਂ ਵਿੱਚੋਂ ਫਾਹੂਰ ਅਧੀਨ ਲੁਕਮਾਨ ਦੇ ਵਾਲਦ ਸਨ ਹਾਰਾਨ ਹਜ਼ਰਤ ਲੂਤ ਅਲੈਹ ਸਲਾਮ ਦੇ ਵਾਲਦ ਸਨ ਨਾਹੂਰ ਦੇ ਦੋ ਪੁੱਤਰ ਲਾਬਾਨ ਅਤੇ ਨੀਤੂਏਲ ਹੋਏ ਲਾਬਾਨ ਦੀਆਂ ਦੋ ਧੀਆਂ ਰਾਹੀਲ ਅਤੇ ਲਈਆਂ ਹੋਈਆਂ ਜਿਹੜੀਆਂ ਹਜ਼ਰਤ ਯਾਕੂਬ ਅਲੈਹ ਸਲਾਮ ਦੀਆਂ ਬੀਵੀਆਂ ਬਣੀਆਂ ਨੀਤੂਏਲ ਦੀ ਇੱਕ ਧੀ ਬਰਮਕਾ ਹੋਈ ਜਿਹੜੀ ਹਜ਼ਰਤ ਦੇ ਸਾਗ ਦੀ ਬੀਵੀ ਬਣੀ ਅਤੇ ਉਸ ਦੀ ਕੁੱਖੋਂ ਦੋ ਜੋੜੇ ਪੁੱਤਰ ਐਸੂ ਅਤੇ ਯਾਕੂਬ ਪੈਦਾ ਹੋਏ ਅੱਗੋਂ ਇਬਰਾਹੀਮ ਹਜ਼ਰਤ ਇਬਰਾਹੀਮ ਅਲੈਹ ਸਲਾਮ ਦੀ ਚਾਰ ਥਾਣੀ 13 ਪੁੱਤਰ ਅਤੇ ਦੋ ਧੀਆਂ ਹੋਈਆਂ ਪਹਿਲੀ ਬੀਵੀ ਜਿਹੜੀ ਸਾਇਰਾ ਸੀ ਉਹਦੀ ਕੁੱਖੋਂ ਹਜ਼ਰਤ ਸਾਖ ਅਲੈਹ ਸਲਾਮ ਹੋਏ ਜਿਹਨਾਂ ਨੂੰ ਹਿੰਦੀ ਚੰਗਰ ਸੀ ਭਗਵਾਨ ਆਖਿਆ ਗਿਆ ਦੂਸਰੀ ਬੀਵੀ ਹਾਜਰਾ ਦੀ ਕੁੱਖੋਂ ਹਜ਼ਰਤ ਇਸਮਾਈਲ ਅਲੈਹ ਸਲਾਮ ਹੋਏ ਜਿਹਨਾਂ ਨੂੰ ਅਥਰੂ ਭਗਵਾਨ ਦੇ ਦਿੱਤੇ ਆਖਿਆ ਗਿਆ ਤੀਸਰੀ ਬੀਵੀ ਹਾਜੀ ਕਤੂਰਾ ਕਤੂਰਾ ਦੀ ਕੁੱਖੋਂ 6 ਪੁੱਤਰ ਅਤੇ ਇੱਕ ਧੀ ਲਾਲੀਬਾਈ ਹੋਈ ਅਤੇ ਚੌਥੀ ਬੀਵੀ ਹਾਜੀਆਂ ਦੀ ਕੁੱਖੋਂ 5 ਪੁੱਤਰ ਅਤੇ ਇੱਕ ਧੀ ਲਬੂਦਾਬਾਈ ਹੋਈ ਅੱਗੋਂ ਹਜ਼ਰਤ ਇਸਮਾਈਲ ਅਲੈਹ ਸਲਾਮ ਜਿਹਨਾਂ ਨੂੰ ਹਿੰਦੀ ਅਥਰੂ ਭਗਵਾਨ ਆਖਿਆ ਗਿਆ ਉਹਨਾਂ ਦੀਆਂ ਤਿੰਨਾਂ ਸਵਾਰੀਆਂ ਵਿੱਚੋਂ ਔਲਾਦ ਜਿਹੜੀ ਬਸ ਮਿਜ਼ਾਗ ਨਾਂ ਦੀ ਸਵਾਰੀ ਹੱਲ ਹੋਈ ਅਤੇ ਉਹਨਾਂ ਦੇ ਘਰ ਪੁੱਤਰ ਹੋਏ ਦਿਆਬੂਤ ਕਿਰਨ ਅਤੇ ਦੂਜੇ ਪੁੱਤਰ ਦਾ ਨਾਮ ਇਸ਼ਾ ਸੀ ਜਿਹਨੇ ਮੱਕਾ ਵਸਾਇਆ ਅਗਲਾ ਪੁੱਤਰ ਕੀਦਾਰ ਸੀ ਜਿਹੜਾ ਜੱਦੇ ਅਮਜਦ ਸੀ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਅਗਲਾ ਉਮੇਲ ਅਤੇ ਪਾ ਅਗਲਾ ਪਾ ਮੇਲ ਇਹਨਾਂ ਨੂੰ ਸਾਬੇਰਾ ਸਾਖਿਆ ਗਿਆ ਅਗਲੇ ਪੁੱਤਰ ਦਾ ਨਾਂ ਰੋਹਾ ਸੀ ਅਗਲੇ ਦਾ ਹਿਰਰਾ ਅਗਲੇ ਦਾ ਨਾਂ ਜਤੂਰ ਤੀਮਾ ਨਾਫਸ ਅਤੇ ਧੀ ਬਿਸਮਾ ਹੋਈ ਜਿਹੜੀ ਹਜ਼ਰਤ ਸਾਖ ਅਲੈਹਿ ਸਲਾਮ ਦੇ ਪੁੱਤਰ ਐਸੂ ਨਾਲ ਵਿਆਹੀ ਗਈ ਅਤੇ ਉਸ ਦੀ ਕੁੱਖੋਂ ਸਲਾਤੀ ਨੇ ਰੋਮ ਦਾ ਮੋਢੀ ਜਿਹੜਾ ਰੋਮ ਜੰਮਿਆ ਇਹਨਾਂ ਵਿੱਚੋਂ ਨਿਆਬੂਤ ਕਿਰਨ ਦਾ ਪੁੱਤਰ ਹੋਇਆ ਉੱਤਰੀ ਉੱਤਰੀ ਦਾ ਦੂਜਾ ਨਾਰਕੀ ਵੀ ਸੀ ਸ਼ਮਾਇਲ ਵੀ ਸੀ ਨਰਾਇਣ ਵੀ ਸੀ ਇਹ ਪਰਤ ਕੇ ਸਿੰਧ ਵਲਾਇਤ ਆ ਰਹੀ ਹੈ ਜੱਟ ਦੇਸ਼ ਦੇ ਵਿੱਚ ਆਪਣਾ ਜਿਹੜਾ ਜਦੀ ਮੁਸਤੀ ਦੇਸ਼ ਸੀ ਉੱਥੇ ਆ ਗਿਆ ਅੱਗੋਂ ਇਹਨਾਂ ਦੇ ਪੁੱਤਰ ਹੋਏ ਈਲਾ ਅਰਮਾ ਅਰੂਦ ਨਰੀ ਵਰੂਨ ਅਤੇ ਸਮਗਰਮਾ ਇਹਨਾਂ ਵਿੱਚੋਂ ਨਰੀ ਸੂਰਜਵੰਸ਼ੀ ਜੱਟਾਂ ਦਾ ਮੋਢੀ ਸੀ ਜਿਹੜਾ ਵਰੂਨ ਸੀ ਉਹਦੀ ਨਸਲੋਂ ਜਮ ਗਰਮੀ ਦੇ ਪਰਸਰਾਮ ਹੋਏ ਅਤੇ ਸਮਦਰਮਾਨ ਦੀ ਨਸਲੋਂ ਚੰਦਰਮਾਨ ਹੋਇਆ ਜਿਹੜਾ ਭੱਠੀ ਜਿਹੜੇ ਖਾਨਦਾਨ ਦੇ ਚੰਦਰਵੰਸੀ ਖਾਨਦਾਨ ਨੂੰ ਠੁੱਕ ਹੋਇਆ ਨਰੀ ਦਾ ਪੁੱਤਰ ਸੂਰਜ ਹੋਇਆ ਅਤੇ ਸੂਰਜ ਦਾ ਪੁੱਤਰ ਕਸ਼ੇਪ ਹੋਇਆ ਅਤੇ ਕਸ਼ੇਪ ਦਾ ਪੁੱਤਰ ਕਿਰਨ ਅਤੇ ਕਿਰਨ ਦਾ ਫਿਰ ਪੁੱਤਰ ਕਸ਼ੇਪ ਹੋਇਆ ਅਤੇ ਕਸ਼ੇਪ ਦਾ ਪੁੱਤਰ ਦਿਓਲ ਸੀ ਜਿਹਦੇ ਦੋ ਪੁੱਤਰ ਸਨ ਮਨੂ ਅਤੇ ਵੱਛਾ ਮਨੂ ਦੀ ਨਸਲੋਂ ਰਾਮ ਚੰਦਰ ਜੀ ਦਾ ਖਾਨਦਾਨ ਟੁੱਟਿਆ ਅਤੇ ਵੱਛਾ ਪਹਿਲਾ ਸੂਰਜਵੰਸੀ ਜੱਟ ਮਹਾਰਾਜਾ ਸੀ ਅੱਗੋਂ ਬੱਚੇ ਦਾ ਪੁੱਤਰ ਕਛਵਾ ਹੋਇਆ ਇਹ ਪਹਿਲਾ ਸੂਰਜਵੰਸੀ ਅਵਤਾਰ ਸੀ ਅਤੇ ਅਗਲਾ ਕਛਵੇ ਦਾ ਪੁੱਤਰ ਬੁੱਧ ਹੋਇਆ ਬੁੱਧ ਦਾ ਹੋਇਆ ਸ਼ਿਸ਼ਪਾਲ ਅਤੇ ਸ਼ਿਸ਼ਪਾਲ ਦਾ ਹੋਇਆ ਹਮਸਾ ਚਾਲਕ ਹਮਸਾ ਚਾਲਕ ਦਾ ਪੁੱਤਰ ਆਦੂ ਚਾਲਕ ਆਦੂ ਚਾਲਕ ਦਾ ਪੁੱਤਰ ਨਿਰਮਲ ਚਾਲਕ ਨਿਰਮਲ ਚਾਲਕ ਦਾ ਪੁੱਤਰ ਨਿਰਾਸ਼ਨਤ ਚਾਲਕ ਨਿਰਾਸ਼ਨਤ ਚਾਲਕ ਦਾ ਪੁੱਤਰ ਮਹਿੰਦਰ ਚਾਲਕ ਮਹਿੰਦਰ ਚਾਲਕ ਦਾ ਪੁੱਤਰ ਮਾਸ ਚਾਲਕ ਮਾਸ ਚਾਲਕ ਦਾ ਪੁੱਤਰ ਮਾਲਕੂ ਚਾਲਕ ਮਾਲਕੂ ਚਾਲਕ ਦਾ ਪੁੱਤਰ ਸੂਰਜ ਚਾਲਕ ਸੂਰਜ ਚਾਲਕ ਦਾ ਪੁੱਤਰ ਲੀਲਾ ਚਾਲਕ ਲੀਲਾ ਚਾਲਕ ਦਾ ਪੁੱਤਰ ਹੋਇਆ ਅਮਰਤ ਚਾਲਕ ਅੰਮ੍ਰਿਤ ਚਾਲਕ ਦਾ ਪੁੱਤਰ ਗਿਆਨ ਚਾਲਕ ਗਿਆਨ ਚਾਲਕ ਦਾ ਪੁੱਤਰ ਅਮਰ ਮੱਲ ਅਮਰ ਮੱਲ ਦਾ ਪੁੱਤਰ ਗੁਲਾਬ ਚਾਲਕ ਗੁਲਾਬ ਚਾਲਕ ਦਾ ਪੁੱਤਰ ਅਸ਼ਵਤ ਚਾਲਕ ਅਸ਼ਵਤ ਚਾਲਕ ਦਾ ਪੁੱਤਰ ਭੂਰਾ ਚਾਲਕ ਭੂਰਾ ਚਾਲਕ ਦਾ ਪੁੱਤਰ ਜ਼ਬਰ ਮੱਲ ਜ਼ਬਰ ਮੱਲ ਦਾ ਪੁੱਤਰ ਹਮਸਾ ਰਾਜ ਹਮਸਾ ਰਾਜ ਦਾ ਪੁੱਤਰ ਭੋਜ ਰਾਜ ਭੋਜ ਰਾਜ ਦਾ ਪੁੱਤਰ ਸੂਰਜਮੁਖੀ ਰਾਜ ਸੂਰਜਮੁਖੀ ਰਾਜ ਦਾ ਪੁੱਤਰ ਕਿਰਨ ਰਾਜ ਕਿਰਨ ਰਾਜ ਦਾ ਪੁੱਤਰ ਚੰਦਰ ਸਿੰਘ ਰਾਜ ਚੰਦਰ ਸਿੰਘ ਰਾਜ ਦਾ ਪੁੱਤਰ ਗਵਾ ਸਿੰਘ ਸੀਨ ਗਵਾ ਸਿੰਘ ਸੀਨ ਦਾ ਪੁੱਤਰ ਬਾਲਦਾ ਸੀਨ ਬਾਲਦਾ ਸੀਨ ਦਾ ਪੁੱਤਰ ਦੂਦੇਸ਼ੀ ਰਾਜ ਦੂਦੇਸ਼ੀ ਰਾਜ ਦਾ ਪੁੱਤਰ ਹਮਸਾ ਸੀਨ ਹਮਸਾ ਸੀਨ ਦਾ ਪੁੱਤਰ ਮੂਲ ਰਾਜ ਮੂਲ ਰਾਜ ਦਾ ਪੁੱਤਰ ਚਾਲਕ ਰਾਜ ਚਾਲਕ ਰਾਜ ਦਾ ਪੁੱਤਰ ਸੋਤਰਕ ਰਾਜ ਜਿਹੜਾ ਅਜ਼ੀਮ ਜੱਟ ਜੀ ਨੇ ਟੈਕਸਲੇ ਦੇ ਲਾਗੇ ਯੂਨੀਵਰਸਿਟੀ ਬਣਾਈ 8000 ਸਾਲ ਪਹਿਲੇ ਸਰਕਾਰ ਵੀ ਉਹਦਾ ਨਾਂ ਸੀ ਸੋਤਰਕ ਵੀ ਸੀ ਸ਼ਸਤਰਕ ਵੀ ਸੀ
ਅਗੋਂ ਸੋਦਰਿਕ ਦਾ ਪੁੱਤਰ ਸਰੋਇਆ ਰਾਜ ਅਤੇ ਸੋਇਆ ਰਾਜ ਦਾ ਪੁੱਤਰ ਮਾਲਰਾ ਮੱਲੀ, ਮਾਲਰਾ ਮੱਲੀ ਦਾ ਪੁੱਤਰ ਹੋਇਆ ਨਾਇਜ ਅਤੇ ਨਾਇਜ ਦਾ ਪੁੱਤਰ ਹੋਇਆ ਤੂਰ ਜਾਂ ਤੋਮਰਾ, ਅਤੇ ਤੂਰ ਜਾਂ ਤੋਮਰੇ ਦਾ ਪੁੱਤਰ ਹੋਇਆ ਟਾਂਡਾ, ਅਤੇ ਟਾਂਡੇ ਦਾ ਪੁੱਤਰ ਹੋਇਆ ਟੰਡਵਾਲ, ਟੰਡਨ ਅਤੇ ਟਾਟਰੀ। ਇਹ ਤਿੰਨ ਪੁੱਤਰ ਹੋਏ ਨੇ ਅਤੇ ਅੱਗੋਂ ਟਿੰਡਵਾਲ ਦਾ ਪੁੱਤਰ ਹੋਇਆ ਟੰਡਨਵਾਲ ਅਤੇ ਟਾਟਰੀਵਾਲ। ਇਹ ਪਿਆਰਿਓ ਸੀ ਅਹਿਵਾਲ ਜਿਹੜਾ ਟਿੰਡਵਾਲ ਜੱਟ ਕਬੀਲੇ ਦਾ।